At a board of directors, we drug users, ਜਿਹੜੇ people who use drugs, as well as study membership is people who use drugs. So we have maybe 200 members. ਜੇ ਲੋਕ ਛੱਡਣਾ ਚਾਹੁੰਦੇ ਨੇ ਉਹਨਾਂ ਨੂੰ ਇੱਥੇ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਵੀ ਜਦੇ ਮਿਲਣ, ਵੇਟ ਟਾਈਮ ਨਹੀਂ ਹੋਣੇ ਚਾਹੀਦੇ। 1908 ਵਿੱਚ ਇੱਥੇ ਜ਼ਿਆਦਾ ਏਸ਼ੀਅਨ ਲੋਕ ਓਪੀਅਮ ਵਰਤਦੇ ਸੀਗੇ, ਸਮੋਕ ਕਰਦੇ ਸੀ। ਹੋਰ ਕਮਿਊਨਿਟੀਜ਼ ਲਾਈਕ ਗੋਰੇ ਵੀ ਵਰਤਦੇ ਸੀ ਓਪੀਅਮ, ਪਰ ਉਹ ਜ਼ਿਆਦਾ ਦਵਾਈਆਂ 'ਚ ਵਰਤਦੇ ਸੀ। Like right now, 7 ਲੋਕ ਰੋਜ਼ ਮਰ ਰਹੇ ਨੇ BC ਵਿੱਚ, across Canada 25 ਲੋਕ। ਕੈਨੇਡਾ, BC, ਸਰੀ ਹਰ ਥਾਂ ਦੇ ਉੱਤੇ ਡਰੱਗ ਇੱਕ ਬਹੁਤ ਵੱਡੀ ਸਮੱਸਿਆ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲਗਭਗ 7 ਬੰਦੇ ਰੋਜ਼ ਡਰੱਗ ਦੇ ਨਾਲ ਮਰ ਜਾਂਦੇ ਆ। ਇੱਥੇ ਇੱਕ ਯੂਨੀਅਨ ਆ, ਇਹਨੂੰ ਕਹਿੰਦੇ ਆ ਸਰੀ ਯੂਨੀਅਨ ਆਫ ਡਰੱਗ ਯੂਜ਼ਰਸ, ਜਾਣੀ ਕਿ ਜਿਹੜੇ ਡਰੱਗ ਲੈਂਦੇ ਆ, ਜਿਹਨਾਂ ਨੂੰ ਅਸੀਂ ਅਮਲੀ ਕਹਿ ਦਿੰਦੇ ਆ, ਉਹਨਾਂ ਦੀ ਇੱਕ ਯੂਨੀਅਨ ਆ। ਉਹ ਯੂਨੀਅਨ ਦੇ ਵਿੱਚ ਇਕੱਠੇ ਹੋ ਕੇ ਆਪਣੇ ਕੰਸਰਨ ਦੱਸਦੇ ਆ, ਜਾਂ ਉਹਨਾਂ ਨੂੰ ਮੁਸ਼ਕਲਾਂ ਕੀ ਆ, ਜਾਂ ਉਹ ਚਾਹੁੰਦੇ ਕੀ ਆ, ਉਹ ਆਪਣੀਆਂ ਮੁਸ਼ਕਲਾਂ ਆਪ ਦੱਸਦੇ ਆ, ਅਤੇ ਉਹਨਾਂ ਦੇ ਵਿੱਚ ਕੁਛ ਵਲੰਟੀਅਰ ਉਹਨਾਂ ਦੀ ਮਦਦ ਕਰਦੇ ਆ ਇਸ ਕ੍ਰਾਈਸਿਸ ਦੇ ਵਿੱਚੋਂ ਨਿਕਲਣ ਦੇ ਲਈ, ਜਾਂ ਉਹਨਾਂ ਨੂੰ ਇਹਦੇ ਵਿੱਚੋਂ ਬਾਹਰ ਕੱਢਣ ਦੇ ਲਈ। ਅਨਮੋਲ ਸਾਡੇ ਨਾਲ ਆ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਇਸ ਯੂਨੀਅਨ ਬਾਰੇ ਪਤਾ ਕਰਦੇ ਹਾਂ। ਅਨਮੋਲ, ਇਹ ਯੂਨੀਅਨ ਬਾਰੇ ਦੱਸੋ ਕਿ ਜਿਹੜੀ ਇਹ ਸਰੀ ਯੂਨੀਅਨ ਆਫ ਡਰੱਗ ਯੂਜ਼ਰ ਹੈ ਕੀ, ਅਤੇ ਕੌਣ ਨੇ ਇਹਦੇ ਵਿੱਚ? ਹਾਂਜੀ, ਸੋ ਸਰੀ ਯੂਨੀਅਨ ਆਫ ਡਰੱਗ ਯੂਜ਼ਰਸ ਇਟਸ ਨਾਂ ਦੇ ਵਿੱਚ ਜਿਹੜੇ ਲੋਕ ਡਰੱਗਸ ਵਰਤਦੇ ਨੇ ਉਹਨਾਂ ਦਾ ਇੱਕ ਕਲੈਕਟਿਵ ਤੌਰ 'ਤੇ ਇਕੱਠੇ ਆ ਕੇ like it's just a union of ਜਿਵੇਂ ਹੋਰ ਯੂਨੀਅਨ ਬਾਰੇ, ਵਰਕਰਸ ਯੂਨੀਅਨਸ ਬਾਰੇ ਸੋਚਦੇ ਨੇ, ਜਿਹੜੇ ਲੋਕ ਇਸ਼ੂਜ਼ ਦੇ ਨਾਲ ਅਫੈਕਟ ਹੁੰਦੇ ਨੇ, ਜਿਹੜੇ ਓਵਰਡੋਜ਼ ਕ੍ਰਾਈਸਿਸ ਔਰ ਅਦਰ ਇਸ਼ੂਜ਼ ਜਿਹੜੇ ਡਰੱਗ ਯੂਜ਼ਰਸ ਨੂੰ ਅਫੈਕਟ ਕਰਦੇ ਨੇ, ਉਹ ਇਕੱਠੇ ਹੁੰਦੇ ਨੇ। ਸੋ ਆਪਣਾ ਸਾਡਾ ਬੋਰਡ ਆਫ ਡਾਇਰੈਕਟਰਸ ਵੀ ਡਰੱਗ ਯੂਜ਼ਰਸ ਨੇ, ਜਿਹੜੇ people who use drugs, as well as study membership is people who use drugs. So we have maybe 200 members. ਮਤਲਬ ਜਿਹੜੇ ਡਰੱਗ ਲੈਂਦੇ ਆ ਉਹ ਇਸ ਯੂਨੀਅਨ ਦੇ ਮੈਂਬਰ ਨੇ? ਹਾਂਜੀ। ਤੁਸੀਂ ਇਹਦੇ 'ਚ ਕੀ ਕਰਦੇ ਹੋ? ਮੈਂ ਨਾਲ ਸਪੋਰਟ ਕਰਦੀ ਹਾਂ, ਮੈਂ ਜਿਵੇਂ ਐਡਮਿਨਿਸਟ੍ਰੇਟਿਵ ਸਪੋਰਟ ਕਰਦੀ ਹਾਂ। ਆਫਟਨ ਟਾਈਮਸ ਜਿਹੜੇ ਲੋਕ ਇੱਥੇ ਡਰੱਗਸ ਵਰਤਦੇ ਨੇ, ਜਿਹੜੇ ਐਕਚੁਅਲੀ ਸਾਡੀ ਮੈਂਬਰਸ਼ਿਪ ਵਿੱਚ ਹੋਣਗੇ, ਯੂਜੂਅਲੀ ਲਾਈਕ ਡਰੱਗਸ ਬਹੁਤ ਲੋਕ ਵਰਤਦੇ ਨੇ, ਪਰ ਜਿਹੜੇ ਲੋਕ ਜਿਨ੍ਹਾਂ ਕੋਲ ਪੈਸੇ ਨੇ ਜਾਂ ਜਿਨ੍ਹਾਂ ਕੋਲ ਹੋਰ ਮੇਬੀ ਸਹੂਲਤਾਂ ਵਗੈਰਾ ਹੈਗੀਆਂ, ਸਪੋਰਟ ਸਿਸਟਮ ਹੈਗਾ, ਉਹ ਨਹੀਂ ਜਨਰਲੀ ਸਾਡੇ ਮੈਂਬਰਸ ਹੈਗੇ। ਜਨਰਲੀ ਸਾਡੇ ਮੈਂਬਰਸ ਉਹ ਲੋਕ ਨੇ ਜਿਨ੍ਹਾਂ ਨੂੰ ਜਿਵੇਂ ਕ੍ਰਿਮੀਨਲਾਈਜੇਸ਼ਨ ਬਹੁਤ ਕੀਤਾ ਜਾਂਦਾ ਉਹਨਾਂ ਦਾ, ਜਾਂ ਜਿਨ੍ਹਾਂ ਨੂੰ ਲਾਈਕ ਉਹ ਪਾਵਰਟੀ ਵਿੱਚ ਰਹਿੰਦੇ ਨੇ। ਐਂਡ ਸੋ ਮੈਂ ਲਾਈਕ ਮੈਂ ਐਡਮਿਨਿਸਟ੍ਰੇਟਿਵ ਸਪੋਰਟ ਕਰਦੀ ਹਾਂ। ਮੈਂ I'll do like my master's student and I'm a researcher, so I do education presentations and मैं facilitation support करती हूँ meetings दे, क्योंकि I have a laptop and I have access to internet and all this stuff ਜਿਹੜੇ oftentimes ਜਿਹੜੇ ਲੋਕ poverty ਵਿੱਚ ਰਹਿੰਦੇ ਨੇ ਉਹਨਾਂ ਕੋਲ access ਨਹੀਂ ਹੈਗਾ। ਇਹਦੇ ਨਾਲ ਉਹਨਾਂ ਨੂੰ ਫਾਇਦਾ ਹੁੰਦਾ? ਕੁਛ ਪ੍ਰੋਬਲਮ ਦੱਸਦੇ ਨੇ, ਜਾਂ ਤੁਸੀਂ ਉਹਨਾਂ ਨੂੰ ਕਹਿੰਦੇ ਆ ਵੀ ਨਸ਼ਾ ਛੱਡ ਦਿਓ ਜਾਂ ਕਰਦੇ ਰਹੋ? ਇਹਦੇ ਸੰਬੰਧ ਵਿੱਚ ਕੀ ਕਰਦੇ? I think ਸਾਡਾ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਵੀ ਨਸ਼ਾ ਛੱਡੋ ਨਾ ਛੱਡੋ। ਅਸੀਂ ਕਹਿੰਦੇ ਹਾਂ ਵੀ ਜਿਹੜੇ ਲੋਕ ਛੱਡਣਾ ਚਾਹੁੰਦੇ ਨੇ ਉਹਨਾਂ ਨੂੰ ਇੱਥੇ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਵੀ ਜਦੇ ਮਿਲਣ, ਵੇਟ ਟਾਈਮ ਨਹੀਂ ਹੋਣੇ ਚਾਹੀਦੇ, ਅਤੇ ਉਹ ਸਹੂਲਤਾਂ ਪਬਲਿਕ ਹੋਣ, ਨਾ ਕਿ ਤੁਹਾਨੂੰ $30,000 ਮਹੀਨੇ ਦੇ ਦੇਣ, ਨਾਲੇ ਉਹ ਐਵੀਡੈਂਸ ਬੇਸਡ ਹੋਣ। ਬਹੁਤ ਜ਼ਿਆਦਾ ਜਿਹੜੇ ਟ੍ਰੀਟਮੈਂਟਸ ਇੱਥੇ ਹੈਗੇ ਨੇ ਉਹ ਜਿਵੇਂ ਕ੍ਰਿਸਚਨ ਬੇਸਡ ਨੇ ਜਾਂ ਜਿਵੇਂ ਹੋਰ ਲਾਈਕ ਆਈਡੀਓਲੋਜੀਕਲ ਨੇ, ਨਾ ਕਿ ਐਵੀਡੈਂਸ ਬੇਸਡ। ਐਂਡ ਸੋ ਸਾਡਾ ਇਹ ਹੈ ਕਿ ਜੇ ਕੋਈ ਛੱਡਣਾ ਚਾਹੁੰਦਾ ਉਹਨਾਂ ਨੂੰ ਛੱਡਣ ਦੇ ਹਰ ਪਾਸਿਓਂ ਓਪਰਚੁਨਿਟੀ ਹੋਵੇ। ਜੇ ਕੋਈ ਅਜੇ ਨਹੀਂ ਛੱਡਣਾ ਚਾਹੁੰਦਾ ਜਾਂ ਜੇ ਕੋਈ ਕਦੇ ਨਹੀਂ ਛੱਡਣਾ ਚਾਹੁੰਦਾ, ਜੇ ਉਹ ਪੇਨ ਲਈ ਵਰਤਦੇ ਨੇ ਜਾਂ ਹੋਰ ਕੋਈ ਰੀਜ਼ਨ ਲਈ, ਉਹਨਾਂ ਦੀ ਇੱਕ ਡਰੱਗ ਵਰਤਣੀ ਡੈਥ ਸੈਂਟੈਂਸ ਨਹੀਂ ਹੋਣੀ ਚਾਹੀਦੀ, ਨਾ ਕਿ ਉਹਨਾਂ ਨੂੰ ਕ੍ਰਿਮੀਨਲਾਈਜ਼ ਕੀਤਾ ਜਾਣਾ ਚਾਹੀਦਾ ਇਸ ਰੀਜ਼ਨ ਲਈ। ਐਂਡ ਸੋ ਲੋਕ ਆ ਕੇ ਦੱਸਦੇ ਨੇ ਵੀ ਅਸੀਂ ਕਿਹੜੇ ਇਸ਼ੂਜ਼ ਨਾਲ ਡੀਲ ਕਰਦੇ ਹਾਂ। ਐਂਡ ਆਈ ਥਿੰਕ ਓਨੈਸਟਲੀ ਜੇ ਆਪਾਂ ਸੋਚੀਏ ਇਟਸ ਲਾਈਕ ਅ ਹਿਊਮਨ ਰਾਈਟਸ ਅਪਰੋਚ। ਹੋਰ ਜਿਹੜੇ ਲੋਕ ਐਲਕੋਹਲ ਪੀਂਦੇ ਨੇ, ਸ਼ਰਾਬ ਪੀਂਦੇ ਨੇ, ਜੇ ਕੋਈ ਥੋੜ੍ਹਾ ਜਿਹਾ ਆਪਦਾ ਮੈਨੇਜ ਆਪ ਕਰ ਲੈਂਦਾ, ਆਪਾਂ ਨੂੰ ਕੋਈ ਸੁਸਾਇਟੀ ਵੱਲੋਂ ਲੱਗਦਾ ਨਹੀਂ ਵੀ ਹਾਏ ਇਹ ਲੋਕਾਂ ਨੂੰ ਰੋਕੋ। ਵੀ ਸੇ ਕੋਈ ਨਹੀਂ ਪਰਸਨ ਮੈਨੇਜ ਕਰ ਰਿਹਾ। ਜੇ ਕੋਈ ਬਹੁਤ ਜ਼ਿਆਦਾ ਪੀਂਦਾ ਮੇਬੀ ਉਹਨਾਂ ਦੀ ਲਾਈਫ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ, ਆਪਾਂ ਸੋਚ ਸਕਦੇ ਹਾਂ ਵੀ ਉਹ ਮੇਬੀ ਤੁਹਾਨੂੰ ਛੱਡਣਾ ਚਾਹੀਦਾ, ਬਟ ਵੀ ਨੋ ਕਿ ਲੋਕ ਆਪ ਛੱਡਦੇ ਨੇ ਜੇ ਛੱਡਣਾ ਚਾਹੁੰਦੇ ਨੇ, ਨਾ ਕਿ ਕਿਸੇ ਹੋਰ ਦੇ ਧੱਕੇ ਨਾਲ। ਮਤਲਬ ਤੁਸੀਂ ਇਹ ਕਹਿੰਦੇ ਹੋ, ਜਾਂ ਜਿਹੜੇ ਇਹ ਯੂਨੀਅਨ ਦੇ ਲੋਕ ਨੇ ਇਹ ਕਹਿੰਦੇ ਆ ਵੀ ਜਿੱਦਾਂ ਲੋਕ ਸ਼ਰਾਬ ਪੀਂਦੇ ਆ, ਸਿਗਰਟ ਪੀਂਦੇ ਆ, ਉਸੇ ਤਰ੍ਹਾਂ ਹੀ ਇਹ ਡਰੱਗ ਆ, ਇਹਨੂੰ ਸਪੈਸ਼ਲ ਟਰੀਟਮੈਂਟ ਜਾਂ ਕ੍ਰਿਮੀਨਲੀ ਨਹੀਂ ਕਰਨਾ ਚਾਹੀਦਾ? ਹਾਂਜੀ। ਐਂਡ ਜੇ ਆਪਾਂ ਦੇਖੀਏ ਵੀ ਕਿਉਂ ਕ੍ਰਿਮੀਨਲਾਈਜ਼ ਕੀਤਾ ਹੋਇਆ ਇਹ ਡਰੱਗ ਨੂੰ, 1908 ਵਿੱਚ ਇੱਥੇ ਜ਼ਿਆਦਾ ਏਸ਼ੀਅਨ ਲੋਕ ਓਪੀਅਮ ਵਰਤਦੇ ਸੀਗੇ, ਸਮੋਕ ਕਰਦੇ ਸੀ। ਹੋਰ ਕਮਿਊਨਿਟੀਜ਼ ਲਾਈਕ ਗੋਰੇ ਵੀ ਵਰਤਦੇ ਸੀ ਓਪੀਅਮ, ਪਰ ਉਹ ਜ਼ਿਆਦਾ ਦਵਾਈਆਂ 'ਚ ਵਰਤਦੇ ਸੀ। ਉਦੋਂ ਉਸ ਟਾਈਮ 'ਤੇ ਇੱਥੇ ਏਸ਼ੀਅਨ ਲੋਕ, ਚਾਈਨੀਜ਼ ਐਂਡ ਜਾਪਨੀਜ਼ ਲੋਕ ਉਹ ਵੋਟ ਨਹੀਂ ਕਰ ਸਕਦੇ ਸੀਗੇ। ਸੋ ਉਹਨਾਂ ਦੇ ਖਿਲਾਫ ਇੱਥੇ ਰੇਸਿਸਟ ਰੈਲੀਜ਼ ਹੋਈਆਂ ਸੀ ਵੀ ਇਹ ਆ ਕੇ ਸਾਡੇ ਜੌਬਸ ਲੈਂਦੇ ਨੇ, ਜਿਵੇਂ ਆਪਾਂ ਇੱਥੇ ਹੁਣ ਵੀ ਦੇਖਦੇ ਹੁੰਦੇ ਹਾਂ ਇਮੀਗ੍ਰੈਂਟਸ ਦੇ ਖਿਲਾਫ
ਉਹ ਗੱਲ ਕਰਕੇ ਉਦੋਂ 1 ਮਹੀਨੇ ਦੇ ਵਿੱਚ ਗੋਰਿਆਂ ਨੂੰ ਖੁਸ਼ ਕਰਨ ਲਈ ਉਸ ਟਾਈਮ ਜਿਹੜੇ not ਸਾਰੇ ਗੋਰੇ ਪਰ ਜਿਨ੍ਹਾਂ ਨੇ ਰੈਲੀਜ਼ ਰੇਸਿਸ ਕੀਤੇ ਇੱਥੇ ਬਹੁਤ ਮੌਬ ਸੀਗੇ ਬਿਜ਼ਨੈਸਿਸ ਦੇ ਵਿੰਡੋ ਤੋੜੇ ਵਗੈਰਾ ਉਹਨਾਂ ਨੂੰ ਖੁਸ਼ ਕਰਨ ਲਈ ਫੈਡਰਲ ਗਵਰਨਮੈਂਟ ਤੋਂ ਇੱਕ ਬੰਦਾ ਉਹਨਾਂ ਨੇ ਭੇਜਿਆ ਐਂਡ ਉਹਨੇ ਆ ਕੇ ਦੇਖਿਆ ਐਂਡ ਵਿਦਿਨ ਅ ਮੰਥ ਡਰੱਗ ਓਪੀਅਮ ਇਲੀਗਲ ਕਰ ਦਿੱਤੀ ਗਈ ਸੋ ਇਹ ਕੋਈ ਹੈਲਥ ਰੀਜ਼ਨ ਲਈ ਨਹੀਂ ਇਲੀਗਲ ਕੀਤੀ ਇਹ ਬਸ ਇੱਕ ਰੇਸਿਜ਼ਮ ਦੇ ਵਿੱਚੋਂ ਗੱਲ ਇਲੀਗਲ ਕਰ ਦਿੱਤੀ ਸੀ ਪਰ ਉਸ ਟਾਈਮ ਅਜੇ ਓਪੀਅਮ ਸੀ eventually ਜਦੋਂ ਤੁਸੀਂ ਕੋਈ ਚੀਜ਼ ਨੂੰ ਇਲੀਗਲ ਕਰਦੇ ਹੋ ਓਵਰ ਟਾਈਮ ਉਹਨੂੰ stronger ਕੀਤਾ ਜਾਂਦਾ ਤੇ smaller ਜਿਵੇਂ ਜ਼ਿਆਦਾ concentrated so for morphine ਸੀ for heroin ਫਿਰ ਹੁਣ fentanyl ਕਿਉਂਕਿ fentanyl heroin ਤੋਂ 50 to 100 times stronger ਹੈ ਕਿਉਂਕਿ ਜਿੰਨਾ ਜ਼ਿਆਦਾ ਪੁਲਿਸ ਤੇ law enforcement ਵਧਾਉਂਦੇ ਆ ਉਨਾ ਜ਼ਿਆਦਾ smart ਹੋਣਾ ਪੈਂਦਾ ਹੈ ਜਿਹੜੇ ਡਰੱਗ ਵੇਚਦੇ ਨੇ not street level ਤੇ ਪਰ ਜਿਹੜੇ criminal organizations ਦੇ ਉੱਤੇ ਨੇ they have to smart ਹੋ ਕੇ ਜ਼ਿਆਦਾ ਤਕੜਾ ਬਣਾ ਦਿੰਦੇ ਨੇ ਪਰ ਛੋਟਾ ਬਣਾ ਦਿੰਦੇ ਨੇ ਇਹਦੇ ਵਿੱਚ ਇੱਕ ਸਾਨੂੰ ਇਹ ਦੱਸਿਓ ਕਿ ਤੁਹਾਨੂੰ ਲੱਗਦਾ ਵੀ ਇਹ ਮੰਗ ਕਰਦੇ ਆ ਕਿ ਜਿਹੜਾ ਇਹਨੂੰ ਇਦਾਂ ਨਸ਼ਾ ਵਿਕੇ ਜਾਂ ਇਹ ਛੱਡਣਾ ਚਾਹੁੰਦੇ ਆ I think ਕਿ ਲੋਕ ਚਾਹੁੰਦੇ ਨੇ ਵੀ ਉਹਨਾਂ ਦੀ ਲਾਈਫ ਇੱਕ ਸਟੇਬਿਲਿਟੀ ਨਾਲ ਜਿਉਈ ਜਾਵੇ ਉਹ ਖੁਸ਼ੀ ਨਾਲ ਜਿਵੇਂ ਹੋਰ ਸਾਰੇ ਆਪਾਂ ਹੈਲਥ ਕੇਅਰ ਜਾ ਕੇ ਹਸਪੀਟਲ ਨੂੰ ਜਾਂਦੇ ਤੇ ਆਪਾਂ ਨੂੰ ਰਿਸਪੈਕਟ ਚਾਹੁੰਦੇ ਆ ਵੀ ਆਪਾਂ ਨੂੰ ਰਿਸਪੈਕਟ ਮਿਲੇ ਲੋਕ ਚਾਹੁੰਦੇ ਨੇ ਕਿ ਉਹ ਵੀ ਆਪਣੀ ਫੈਮਲੀਜ਼ ਨਾਲ ਟਾਈਮ ਸਪੈਂਡ ਕਰਨ ਉਹ ਵੀ ਹੌਬੀਜ਼ ਰੱਖ ਸਕਣ ਐਂਡ ਵੀ ਉਹਨਾਂ ਦੀ ਵੀ ਲਾਈਫ ਖੁਸ਼ ਹੋ ਸਕੇ ਬੈਲੈਂਸਡ ਹੋ ਸਕੇ ਕਈ ਲੋਕ ਜਿਹੜੇ ਲੈਟਸ ਸੇ ਕੋਈ ਕ੍ਰੋਨਿਕ ਪੇਨ ਲਈ ਵਰਤਦਾ ਵੀ ਉਹਨਾਂ ਦੇ ਹੱਡੀਆਂ ਵਗੈਰਾ ਉਹਨਾਂ ਦੀ ਵਟਐਵਰ ਕ੍ਰੋਨਿਕ ਪੇਨ ਇੱਕ ਐਕਚੁਅਲੀ ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦੀ ਸਾਰੇ ਤੋਂ ਜ਼ਿਆਦਾ ਅੰਡਰ ਟ੍ਰੀਟਡ ਜਾਂਦੀ ਹੈ ਸੋ ਇਫ ਸਮਬਡੀ ਇਜ਼ ਯੂਜ਼ਿੰਗ opioids chronic pain ਲਈ ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਕੌਣ ਹੁੰਦੀ ਹਾਂ ਕਹਿਣ ਨੂੰ ਵੀ ਤੁਸੀਂ ਨਾ ਵਰਤੋ ਆਈ ਥਿੰਕ ਲੋਕ ਸਟੇਬਿਲਿਟੀ ਚਾਹੁੰਦੇ ਨੇ ਪਰ ਜੇ ਤੁਹਾਨੂੰ illegally gangs ਤੋਂ drug dealers ਤੋਂ ਖਰੀਦਣੀ ਪੈਂਦੀ ਹੈ drug ਤੇ ਬਹੁਤ ਮਹਿੰਗੇ ਤਰੀਕੇ ਖਰੀਦਣੀ ਪੈਂਦੀ ਹੈ ਐਂਡ ਤੁਹਾਨੂੰ criminalization ਦਾ ਡਰ ਹੈ ਵੀ ਸਾਨੂੰ ਸਿਸਟਮ ਵਿੱਚ ਸਿੱਟਿਆ ਜਾਣਾ ਫਿਰ ਲੋਕਾਂ ਨੂੰ ਕਈ ਵਾਰੀ ਮੇਬੀ ਸੈਕਸ ਵਰਕ ਕਰਕੇ ਪੈਸੇ ਇਕੱਠੇ ਕਰਨੇ ਪੈਂਦੇ ਨੇ ਡਰੱਗ ਪੇ ਕਰਨ ਲਈ ਜਾਂ ਮੇਬੀ ਉਹਨਾਂ ਨੂੰ crime ਕਰਕੇ ਪੈਸੇ ਕਰਨੇ ਪੈਂਦੇ ਨੇ whereas ਜੇ legal ਹੋਵੇ ਉਹ person ਨੂੰ illegal ਜਗ੍ਹਾ ਤੋਂ ਨਹੀਂ ਖਰੀਦਣਾ ਪਵੇ and they could go to a store they could have a balanced life ਜਿਵੇਂ ਉਹ society ਵਿੱਚ integrated ਹੋ ਸਕਣ ਪਰ ਇਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਹੋਰ ਹੀ ਕੁਝ ਹੋ ਜਾਊਗਾ ਦੁਨੀਆ ਦੇ ਵਿੱਚ ਲੀਗਲ ਹੋ ਗਈ ਇਹ ਮਤਲਬ ਇਹ ਇਕੱਲੀ ਕੈਨੇਡਾ ਦੇ ਵਿੱਚ ਨਹੀਂ ਆ ਕਿਸੇ ਵੀ ਦੇਸ਼ ਦੇ ਵਿੱਚ ਜੇ ਇਹਨੂੰ ਲੀਗਲ ਕਰ ਦਿੱਤਾ ਹਾਂਜੀ ਇਹ ਹੋਰ ਨਸ਼ਾ ਵੱਧ ਨਹੀਂ ਜਾਊਗਾ ਕਿ ਘਟ ਜਾਊਗਾ well actually ਜੇ ਆਪਾਂ ਹੁਣ like ਸੋਚੀਏ like ਆਮ ਲੋਕ ਜਿਹੜੇ ਨੇ ਨਹੀਂ ਡਰੱਗ ਵਰਤਣੀ ਉਹਨਾਂ ਨੇ ਨਹੀਂ ਵਰਤਣੀ ਜਿਹਨਾਂ ਨੇ ਵਰਤਣੀ ਉਹਨਾਂ ਨੇ ਵਰਤਣੀ ਹੈ ਤੇ ਉਹ ਹੁਣ ਵੀ ਹੋ ਰਿਹਾ ਸ਼ਰਾਬ ਲਈ ਜਿਹੜੇ ਲੋਕ ਨਹੀਂ ਬਹੁਤਾ ਵਰਤਣਾ ਚਾਹੁੰਦੇ ਉਹ ਨਹੀਂ ਪੀਂਦੇ ਜਿਹੜੇ ਪੀਣਾ ਚਾਹੁੰਦੇ ਨੇ ਉਹ ਪੀਂਦੇ ਨੇ I think ਜੇ ਆਪਾਂ ਐਜੂਕੇਸ਼ਨ ਰੱਖੀਏ ਵੀ ਇਹ ਚੀਜ਼ ਦੇ ਹਾਰਮਸ ਨੇ ਥੋੜਾ ਜੇ ਕੋਈ ਕਹਿੰਦਾ ਵੀ ਲੀਗਲ ਕਰੋ ਇਹਦਾ ਇਹ ਮਤਲਬ ਨਹੀਂ ਵੀ ਉਹੀ ਲੋਕਾਂ 'ਚ ਬੰਦ ਦੋ ਉਹਦਾ ਇਹ ਮਤਲਬ ਹੈ ਵੀ ਕੋਈ you should have ਜਿਵੇਂ ਲੋਕੇਸ਼ਨ ਹੋਣੇ ਚਾਹੀਦੇ ਨੇ ਤੁਹਾਨੂੰ over 19 ਹੋਣਾ ਚਾਹੀਦਾ ਉੱਤੇ ਲਿਖਿਆ ਹੋਣਾ ਚਾਹੀਦਾ ਵੀ ਇਹ ਚੀਜ਼ ਦੇ ਇਹ ਡੇਂਜਰਸ ਨੇ these are all the harms associated with it ਤੇ ਜੇ ਤੁਸੀਂ ਵਰਤਦੇ ਹੋ ਤੁਹਾਨੂੰ ਡਿਪੈਂਡੈਂਸ ਵੀ ਹੋ ਸਕਦਾ ਤੁਹਾਨੂੰ like ਸਾਰਾ ਕੁਝ ਉਵੇਂ ਦੱਸੋ and dosage ਨਾਲ ਵੀ ਹੋਵੇ ਵੀ ਅਗਲਾ ਖਰੀਦ ਸਕਦਾ it's just ਆਪਾਂ like ਨਸ਼ਿਆਂ ਨੂੰ ਸੋਚਦੇ ਵੀ ਹਾਏ ਇਹ ਜਿਵੇਂ ਜੇ ਆਪਾਂ ਡਰ ਵਿੱਚੋਂ ਐਕਟ ਕਰੀਏ like right now 7 ਲੋਕ ਰੋਜ਼ ਮਰ ਰਹੇ ਨੇ BC ਵਿੱਚ across Canada 25 ਲੋਕ Surrey ਦੇ ਵਿੱਚ ਇੱਥੇ 231 ਲੋਕ ਪਿਛਲੇ ਸਾਲ ਮਰੇ ਨੇ ਉਹ ਕੱਲੇ 231 ਲੋਕ ਨਹੀਂ ਸੀ ਆਪਾਂ ਸੋਚ ਸਕਦੇ ਵੀ ਉਹਨਾਂ ਦੇ ਪਰਿਵਾਰਾਂ ਤੇ ਵੀ ਬਹੁਤ ਅਸਰ ਹੋਇਆ ਉਹਨਾਂ ਦੇ ਫਰੈਂਡਸ ਫੈਮਿਲੀ ਤੇ ਵੀ ਕੁਝ ਆਮ ਹੀ ਨਹੀਂ ਗੱਲ ਹੈਗੀ ਵੀ ਪਿਛਲੇ 8 ਸਾਲਾਂ 'ਚ 14,000 ਲੋਕ ਮਰ ਗਏ ਇਹ ਗੱਲ ਤੋਂ ਐਂਡ ਸੋ ਜੇ ਆਪਾਂ ਡਰ ਵਿੱਚੋਂ ਕਹੀਏ ਵੀ ਇਹਨਾਂ ਨੂੰ ਨਹੀਂ ਬਚਾਉਣਾ ਲਾਈਕ ਆਪਾਂ ਵੀ ਡੋਂਟ ਹੈਵ ਅ ਹੈਲਥੀ ਸੋਸਾਇਟੀ ਲਾਈਕ ਇਨ ਅ ਹੈਲਥੀ ਸੋਸਾਇਟੀ ਆਪਾਂ ਨੂੰ ਬਰੇਵ ਹੋਣਾ ਪੈਣਾ ਤੇ ਟਰਸਟ ਕਰਨਾ ਪੈਣਾ ਵੀ ਜਿਹੜੀ ਆਪਣੀ ਐਜੂਕੇਸ਼ਨ ਆ ਕਿ ਉਹ ਵੀ ਸਟਰੋਂਗ ਹੋ ਸਕਦੀ ਹੈ ਐਂਡ the reality is that over the last however long drug use has stayed stable like ਬਹੁਤੇ ਰੇਟ ਵਧੇ ਵੀ ਨਹੀਂ ਘਟੇ ਵੀ ਨਹੀਂ ਡਰੱਗ ਯੂਸ ਤੇ ਪਰ ਮੌਤਾਂ ਵਧੀਆਂ ਨੇ ਸੋ ਮੌਤਾਂ ਰੋਕਣ ਦੀ ਗੱਲ ਆ ਪਰ ਮੌਤਾਂ ਉਹ ਕਹਿੰਦੇ ਡੀਕ੍ਰਿਮੀਨਲਾਈਜ਼ ਕੀਤਾ ਸੀ ਇੱਥੇ ਤੇ ਉਹਦੇ ਨਾਲ ਫਿਰ ਰੁਕੀਆਂ ਨਹੀਂ ਪਿਛਲੇ ਜਨਵਰੀ ਤੋਂ ਉਹ ਡੀਕ੍ਰਿਮੀਨਲਾਈਜ਼ ਦੇ ਨਾਲ ਲੀਗਲਾਈਜ਼ ਨਹੀਂ ਹੋਇਆ ਸੋ ਨਸ਼ਾ ਤਾਂ ਉਹ ਜਿਹਾ ਰਿਹਾ ਪਰ ਜਿਹੜੇ ਲੋਕ ਕੋਲ 2.5 ਗ੍ਰਾਮਸ ਤੋਂ ਘੱਟ ਸੀਗਾ ਕਿਊਮੂਲੇਟਿਵਲੀ ਓਪੀਓਇਡਸ ਕੋਕੇਨ MDMA ਜਾਂ crystal meth ਉਹ ਲੋਕਾਂ ਨੂੰ criminalize ਨਹੀਂ ਕੀਤਾ ਗਿਆ but actually
recently ministry ਨੇ ਇਨਫੋਰਮੇਸ਼ਨ ਕੱਢੀ ਵੀ 76% possession ਦੇ offense ਕੱਟੇ ਗਏ ਨੇ ਸੋ ਜਿਹੜੇ ਲੋਕ ਸੋਚਦੇ ਨੇ ਵੀ ਜਿਨ੍ਹਾਂ ਨੇ let's say ਕੋਰਟ ਨੂੰ ਹੋਰ ਕੋਈ ਰੀਜ਼ਨ ਲਈ ਜਾਣਾ ਤੇ ਕਈ ਵਾਰੀ ਉਹ ਬਹੁਤ ਲੰਬਾ ਚਿਰ ਪੁਸ਼ ਕੀਤਾ ਜਾਂਦਾ ਐਕਚੁਅਲੀ ਆਪਣੇ ਕੋਰਟ ਸਿਸਟਮ ਲਈ ਬਹੁਤ ਵਧੀਆ ਗੱਲ ਆ ਵੀ 76% ਜੇ ਥੋੜੀ ਜਿਹੀ ਡਰਗ ਪਿੱਛੇ ਲੋਕਾਂ ਨੂੰ ਜੇਲ੍ਹਾਂ 'ਚ ਪਾਉਣਾ ਕੋਰਟਾਂ ਨੂੰ like it's busy ਕਰਨਾ like it's not worth it so decriminalization is good ਕਿਉਂਕਿ research shows ਕਿ ਜੇ ਤੁਸੀਂ ਲੋਕਾਂ ਨੂੰ criminal justice system ਦੇ ਧੱਕੇ 'ਚ ਪਾ ਦਿਓ ਫਿਰ ਉਹਨਾਂ ਨੂੰ ਉਹਦੇ 'ਚੋਂ ਨਿਕਲਣਾ ਬਹੁਤ ਔਖਾ ਪਰ ਉਹਦੇ ਨਾਲ ਮੌਤਾਂ ਦੀ ਗੱਲ ਨਹੀਂ ਹੈਗੀ right like ਮੌਤਾਂ ਰੋਕਣ ਲਈ ਨਸ਼ੇ ਨੂੰ ਠੀਕ ਕਰਨ ਦੀ ਗੱਲ ਆ ਗਵਰਨਮੈਂਟ ਕੋਈ ਤੁਹਾਡੀ ਸਪੋਰਟ ਕਰਦੀ ਆ ਇਹਨਾਂ ਲੋਕਾਂ ਦੀ ਜਾਂ ਉਹ ਇਸ ਚੀਜ਼ ਨੂੰ ਕਿੱਦਾਂ ਸੋਚਦੀ ਆ ਵੀ ਇਹ ਡਰੱਗ ਯੂਜ਼ਰ ਦੀ ਇੱਕ ਯੂਨੀਅਨ I would say ਕਿ actually ਜਿਹੜੇ ਇਹ Union of Drug Users ਇੱਥੇ ਵੈਨਕੂਵਰ ਦੇ ਵਿੱਚ Vancouver Area Network of Drug Users 1990s ਵਿੱਚ ਸ਼ੁਰੂ ਹੋਇਆ ਸੀ ਤੇ ਜਿਹੜੀ ਪਹਿਲੀ ਇੱਥੇ supervised consumption site ਸੀਗੀ ਉਸ ਟਾਈਮ ਉਹਨਾਂ ਨੇ ਖੋਲੀ ਸੀਗੀ ਤੇ unsanctioned ਸੀਗੀ ਤੇ ਹੁਣ ਪੂਰੀ ਦੁਨੀਆ 'ਚ ਦਿਸਦਾ ਜਾਂਦਾ ਵੀ supervised consumption sites ਦੀ ਲੋੜ ਹੈ ਲੋਕਾਂ ਨੂੰ ਜਿਉਂਦੇ ਰੱਖਣ ਲਈ ਤੇ ਆਲਸੋ ਉਹਨਾਂ ਨੂੰ ਸਰਵਿਸਿਜ਼ ਨਾਲ ਕਨੈਕਟ ਕਰਨ ਲਈ ਜੇ ਲੋਕਾਂ ਨੂੰ ਇੱਕ ਜਗ੍ਹਾ ਹੋਵੇ ਜਿੱਥੇ ਉਹ ਜਾ ਕੇ ਬੈਠ ਸਕਦੇ ਨੇ ਉੱਥੇ ਨਰਸਿਸ ਹੋ ਸਕਦੇ ਨੇ there can be other connection to treatment to other services and research shows ਕਿ ਜੇ ਇੱਕ ਸਟੱਡੀ ਕੀਤੀ ਗਈ ਸੀ ਕਈ ਸਟੱਡੀਜ਼ ਕੀਤੀਆਂ ਗਈਆਂ ਨੇ ਵੈਨਕੂਵਰ ਜਿਹੜੇ ਲੋਕ ਉੱਥੇ ਸੁਪਰਵਾਈਜ਼ਡ ਕੰਜ਼ੰਪਸ਼ਨ ਸਾਈਟ ਨੂੰ ਵਰਤਦੇ ਨੇ ਉਹਨਾਂ ਦਾ ਟ੍ਰੀਟਮੈਂਟ ਐਕਸੈਸ ਵੀ ਉਹਨਾਂ ਜ਼ਿਆਦਾ ਵਧਿਆ I can't remember the exact percent but significantly increased it's because otherwise ਲੋਕ ਇਕੱਲੇ isolation ਵਿੱਚ they're not going to go seek treatment but ਜੇ ਉੱਥੇ ਤੁਸੀਂ workers ਨਾਲ connect ਕਰਦੇ ਹੋ healthcare workers ਨਾਲ ਹੋ ਸਕਦਾ ਵੀ ਗੱਲਬਾਤ ਦੇ through ਤੁਹਾਡਾ ਜੀ ਕਰੇ actually I do want to seek ਵੀ ਮੈਂ actually treatment ਦੇਖਣਾ ਚਾਹੁੰਦੀ ਹਾਂ and so the government I think government ਨੂੰ ਜ਼ਿਆਦਾ issue ਇਹ ਹੈ ਕਿ ਉਹ of the election re-election ਦੇਖ ਰਹੇ ਨੇ ਉਹਨਾਂ ਨੂੰ ਲੱਗਦਾ ਵੀ ਲੋਕਾਂ ਦੇ ਵਿੱਚ ਡਰ ਹੈ and ਉਹ ਗੱਲ ਨੂੰ you know ਉਹਦੇ ਨਾਲ deal ਨਹੀਂ ਕਰਨਾ ਚਾਹੁੰਦੇ but I think ਉਹਦੇ ਵਿੱਚ issue ਇਹ ਹੈ ਕਿ governments ਦੀ ਜ਼ਿੰਮੇਵਾਰੀ ਹੈ ਕਿ ਉਹ ਲੋਕਾਂ ਨੂੰ evidence ਦੇ ਨਾਲ policies ਬਣਾਉਣ science ਨੂੰ ਦੇਖ ਕੇ policies ਬਣਾਉਣ and they're not doing that like ਜਿਹੜੇ drug user union ਦੇ ਕੰਮ ਹੈ ਇਹ ਅਸੀਂ science ਤੇ evidence based solutions ਨੂੰ ਲਿਆਉਣਾ ਚਾਹੁੰਦੇ ਹਾਂ ਇਹਦੀ ਰਿਸਰਚ ਹੈਗੀ ਕੋਈ ਕਿ ਜੇ ਇਹਨੂੰ ਲੀਗਲ ਕਰ ਦਈਏ ਪ੍ਰੋਬਲਮ ਠੀਕ ਹੋ ਸਕਦੀ ਹੈ ਇੱਕ ਰਿਸਰਚ ਸਟੱਡੀ ਰੀਸੈਂਟਲੀ ਆਈ ਹੈ ਵੀ ਜਿਹੜੇ ਲੋਕਾਂ ਨੂੰ prescribed alternatives ਮਿਲੇ ਸੋ ਜਿਹੜੇ ਲੋਕ ਸਟਰੀਟ ਦੀ ਡਰੱਗ ਨਾਲੋਂ ਜਿਨ੍ਹਾਂ ਨੂੰ ਡਾਕਟਰਸ ਤੋਂ prescription ਮਿਲੀ ਵੀ ਇਹ ਉਹੋ ਜਿਹੀ ਚੀਜ਼ ਵੀ ਓਪੀਓਇਡ ਨੇ ਵੀ ਜਿਨ੍ਹਾਂ ਨੂੰ ਉਹ prescription ਦਿੱਤੀ ਗਈ ਇੱਕ ਹਫ਼ਤੇ 'ਚ ਜੇ ਇੱਕ ਦਿਨ ਵੀ ਮਿਲੀ ਅਗਲੇ ਹਫ਼ਤੇ ਉਹਨਾਂ ਦੀ ਮੌਤ ਦਾ ਰਿਸਕ 55% ਘਟਿਆ ਗਿਆ ਜਿਹੜੇ ਲੋਕਾਂ ਨੂੰ ਇੱਕ ਹਫ਼ਤੇ 'ਚ 4 ਦਿਨ ਉਹ prescription ਮਿਲੀ ਉਹਨਾਂ ਨੂੰ ਅਗਲੇ ਹਫ਼ਤੇ ਮੌਤ ਦਾ ਰਿਸਕ over 80% ਘਟਿਆ ਗਿਆ so that's huge ਵੀ ਜੇ ਕਿਸ ਉਹਨਾਂ ਨੇ ਸਟੱਡੀ ਕੀਤੀ ਵੀ ਜਿਹੜੇ ਲੋਕਾਂ ਨੂੰ prescription ਮਿਲੀ ਕੰਪੇਅਰ ਕੀਤਾ ਜਿਹੜੇ ਲੋਕ ਡਰੱਗ ਵਰਤਦੇ ਨੇ ਤੇ ਉਹਨਾਂ ਨੂੰ ਨਹੀਂ prescription ਮਿਲੀ so ਜੇ ਤੁਹਾਨੂੰ prescription ਵਾਲੇ alternative ਮਿਲਦੇ ਨੇ ਤੁਹਾਡੀ ਮੌਤ ਦੇ ਰਿਸਕ 80% lower compared to ਜਿਹੜੇ person ਨੂੰ ਨਹੀਂ ਮਿਲਦਾ and that's huge like that's a really so research ਆ ਰਿਹਾ but the reality is ਕਿ ਜਿਹੜਾ public health crisis ਇਹ ਤਾਂ ਜਿਵੇਂ COVID ਵੇਲੇ ਆਪਾਂ ਦੇਖਿਆ ਵੀ ਕਿੰਨਾ ਛੇਤੀ ਸਾਰੇ ਐਕਸ਼ਨ ਲਏ ਪਤਾ ਵੀ ਨਹੀਂ ਸੀਗਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਪਰ ਕੀਤਾ ਗਿਆ ਹੁਣ ਆਪਾਂ ਇਹ ਕ੍ਰਾਈਸਿਸ ਵਿੱਚ 8 ਸਾਲ ਬਾਅਦ ਅਜੇ ਪੁੱਛੀ ਜਾਂਦੇ ਵੀ ਰਿਸਰਚ ਆਇਆ ਜਾਂ ਨਹੀਂ ਆਇਆ and that's what the government's doing as well and ਜਿਹੜਾ ਆ ਰਿਹਾ ਰਿਸਰਚ ਉਹਨੂੰ almost ignore ਕਰ ਰਹੇ ਨੇ November 1st ਨੂੰ ਇੱਥੇ death review panel ਹੈ so coroners BC coroner service they ਹੋਰ experts ਨੇ ਇਕੱਠੇ ਆ ਕੇ like there's a police officer on it and other researchers and not just researchers like ਜਿਵੇਂ doctors ਵੀ ਸੀਗੇ and both ਜਿਵੇਂ experts on this death review panel ਉਹਨਾਂ ਨੇ recommendation ਕੀਤੀ ਵੀ ਸਾਨੂੰ ਲੱਗਦਾ ਵੀ ਮੌਤਾਂ ਰੋਕਣ ਲਈ ਇੱਕ non-medicalized safe supply ਚਾਹੀਦਾ ਵੀ non-medicalized access to safer alternatives of drugs ਅੱਧੇ ਘੰਟੇ ਵਿੱਚ ਮਿਨਿਸਟਰ ਨੇ ਕਹਿਤਾ ਵੀ no ਅਸੀਂ ਤਾਂ ਨਹੀਂ ਦੇਖਣਾ and that's political ਉਹ political answer ਸੀ ਵੀ ਤੁਸੀਂ experts ਨੂੰ ignore ਕਰਕੇ ਜਦ political decision ਬਣਾ ਰਹੇ ਹੋ ਵੀ ਲੋਕਾਂ ਨੇ ਡਰਨਾ ਸਾਨੂੰ ਵੋਟਾਂ ਨਹੀਂ ਮਿਲਣੀਆਂ and I think ਕਿ ਉਹ ਬਹੁਤ actually awful decision ਹੈ ਕਿਉਂਕਿ we need to act BC coroner ਨੇ ਥੋੜੇ ਦਿਨ ਪਹਿਲਾਂ ਕਿਹਾ ਵੀ ਜੇ ਇਵੇਂ ਚੱਲੀ ਜਾਊਗਾ ਅਗਲੇ ਸਾਲਾਂ 'ਚ 10,000 ਲੋਕ ਹੋਰ ਮਰਨਗੇ ਇੱਕ ਜਿਹੜਾ ਕਾਨੂੰਨ ਆਇਆ ਪਿੱਛੇ ਜਾਂ ਜਿਹਦੀ ਗੱਲਬਾਤ ਚੱਲਦੀ ਆ ਕਿ ਇਹਨਾਂ ਡਰੱਗ ਯੂਜ਼ ਕਰਨ ਵਾਲਿਆਂ ਨੂੰ ਇੱਥੋਂ ਸਟਰੀਟਸ ਤੋਂ ਪਿੱਛੇ ਕੀਤਾ ਜਾ ਰਿਹਾ ਉਹ ਕੀ ਆ ਉਹਦੇ ਬਾਰੇ ਦੱਸੋਗੇ ਹਾਂਜੀ ਸੋ ਇਹ ਇੱਕ ਪੋਲੀਟੀਕਲ ਬੈਕਲੈਸ਼ ਵਗੈਰਾ ਦੇ ਵਿੱਚੋਂ ਆਪੋਜੀਸ਼ਨ ਜਿਵੇਂ ਪੋਲੀਟੀਕਲ ਫੀਚਰ ਦੇ ਵਿੱਚੋਂ ਇੱਕ ਲਾਅ ਲਿਆਂਦਾ ਗਿਆ BC NDP ਗਵਰਨਮੈਂਟ ਨੇ ਕਿ ਇੱਥੇ ਜਿਹੜੇ ਲੋਕ ਡਰੱਗਸ
ਜੇ ਪੁਲਿਸ ਨੂੰ ਲੱਗਦਾ ਨਾ ਕਿ ਜੇ ਦੇਖਿਆ ਜੇ ਉਹਨੂੰ ਲੱਗਦਾ ਵੀ ਤੁਸੀਂ ਰੀਸੈਂਟਲੀ ਡਰੱਗਸ ਵਰਤੇ ਨੇ ਉਹ ਤੁਹਾਨੂੰ ਆਲਮੋਸਟ ਸਾਰੇ ਪਬਲਿਕ ਸਪੇਸਿਸ ਵਿੱਚੋਂ ਮੂਵ ਕਰ ਸਕਦੇ ਨੇ ਐਂਡ ਦੇ ਕੈਨ ਸੇ ਤੇ ਜੇ ਤੁਸੀਂ listen ਨਾ ਕਰੋ ਜਦੇ ਜਾਂ ਜੇ ਤੁਹਾਨੂੰ ਇੱਕ ਸੈਕਿੰਡ ਲੱਗੇ they can fine you up to $2,000 ਤੇ ਤੁਹਾਨੂੰ arrest ਕੀਤਾ ਜਾ ਸਕਦਾ and so ਜਿਹੜੇ ਲੋਕ unhoused ਨੇ ਜਿਹਨਾਂ ਕੋਲ ਘਰ ਨਹੀਂ ਹੈਗੇ ਸਰੀ ਵਿੱਚ 60% ਹੋਮਲੈਸਨੈਸ ਵਧਿਆ 3 ਸਾਲਾਂ 'ਚ 2020 ਤੇ 2023 ਵਿੱਚ 65% ਹੋਮਲੈਸਨੈਸ ਵਧਿਆ And ਹੁਣ ਤੁਸੀਂ ਕਹਿੰਦੇ ਵੀ ਉਹ ਲੋਕਾਂ ਨੂੰ alleys ਵਿੱਚ ਪੁਸ਼ ਕਰੋ we're living in a housing crisis ਇੱਥੇ rent ਵਧੀ ਜਾ ਰਹੇ ਨੇ ਰੋਜ਼ ਆਪਾਂ ਨਿਊਜ਼ ਤੇ ਦੇਖਦੇ ਹਾਂ ਉਹ ਜਿਹੜੇ ਜਿਹੜੇ ਮੈਂ ਐਕਚੁਅਲੀ ਸਾਡੀ ਆਰਗੇਨਾਈਜੇਸ਼ਨ ਵਿੱਚ ਬਹੁਤ ਇਹੋ ਜਿਹੇ ਸੀਨੀਅਰਸ ਨੇ ਜਿਹੜੇ ਫਿਕਸਡ ਇਨਕਮ ਤੇ ਨੇ ਜਿਹੜੇ ਅੱਗੇ ਮੇਬੀ ਡਰੱਗਸ ਵਰਤਦੇ ਨਹੀਂ ਸੀ ਪਰ ਉਹ ਹੋਮਲੈਸ ਬਣ ਗਏ ਮੇਬੀ ਉਹਨਾਂ ਦਾ ਡਿਵੋਰਸ ਹੋ ਗਿਆ ਮੇਬੀ ਉਹਨਾਂ ਨੂੰ ਇਨਵਿਕਸ਼ਨ ਮਿਲ ਗਈ ਪਰ ਉਹਨਾਂ ਦੇ ਜਿਹੜੀ ਆਪਣੀ ਪੈਨਸ਼ਨ ਸੀ ਉਹਨਾਂ ਦੀ ਫਿਕਸਡ ਇਨਕਮ ਸੀ ਉਹਦੇ ਨਾਲ ਰੈਂਟ ਨਹੀਂ ਦਿੱਤਾ ਜਾ ਰਿਹਾ ਸੀ ਐਂਡ ਦੈਨ ਦੇ ਬਿਕੇਮ ਹੋਮਲੈਸ ਐਂਡ ਬਹੁਤ ਇਹੋ ਜਿਹੇ ਰਿਸਰਚ ਵੀ ਹੈਗਾ ਜਿਹੜਾ ਦਿਖਾਉਂਦਾ ਵੀ ਕਈ ਵਾਰੀ ਲੋਕ ਹੋਮਲੈਸ ਬਣਨ ਤੋਂ ਬਾਅਦ ਡਰੱਗ ਵਰਤਣ ਲੱਗਦੇ ਨੇ ਕਿਉਂਕਿ ਬਾਹਰ ਰਿਲੀਫ ਵੀ ਚਾਹੀਦੀ ਇੰਨਾ ਹੋਪਲੈਸਨੈਸ ਇੰਨਾ ਦੁੱਖ ਦੇ ਵਿੱਚ And so ਉਹਨਾਂ ਨੇ ਜਿਹੜੇ ਇਹ ਲਾਅ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਬੈਨ ਕਰਨਾ ਚਾਹੁੰਦੇ ਨੇ ਪਬਲਿਕ ਪਲੇਸਿਸ ਤੋਂ ਲਾਈਕ ਦਿਸ ਇਜ਼ ਕੋਈ ਫਰਕ ਨਹੀਂ ਪੈਣਾ ਲੋਕਾਂ ਨੂੰ ਇੱਧਰੋਂ ਪੁਸ਼ ਕਰਕੇ ਉੱਧਰੋਂ ਪੁਸ਼ ਕਰ ਦਿਓ ਉੱਧਰੋਂ ਇੱਧਰ ਜੇਲ੍ਹਾਂ 'ਚ ਪਾ ਲਓ ਬਟ ਹੋਮਲੈਸਨੈਸ ਨੇ ਤਾਂ ਵਧੀ ਜਾਣਾ ਜਿੰਨਾ ਚਿਰ ਹਾਊਸਿੰਗ ਕ੍ਰਾਈਸਿਸ ਦਾ ਨਹੀਂ ਐਕਸ਼ਨ ਲੈਂਦੇ ਤੇ ਹਾਰਮ ਰਿਡਕਸ਼ਨ ਨਰਸਿਸ ਐਸੋਸੀਏਸ਼ਨ ਨੇ ਐਕਚੁਅਲੀ ਇਹਦੇ ਖਿਲਾਫ ਕੋਰਟ ਚੈਲੰਜ ਲਿਆਂਦਾ ਕਿਉਂਕਿ ਜਿਹੜੇ ਨਰਸਿਸ ਸੀ ਉਹ ਕਹਿੰਦੇ ਵੀ ਜੇ ਤੁਸੀਂ ਸਾਡੇ ਪੇਸ਼ੈਂਟਸ ਨੂੰ ਪੁਸ਼ ਕਰੋ ਆਊਟ ਆਫ ਪਬਲਿਕ ਸਪੇਸਿਸ ਸਾਨੂੰ ਲੱਭਣੇ ਨਹੀਂ ਲਾਈਕ ਜੇ ਐਲੀਜ਼ ਵਿੱਚ ਉਹ ਹੋਣ ਲੁਕੇ ਹੋਏ ਕਿਤੋਂ ਪੁਲਿਸ ਤੋਂ ਡਰਦੇ ਸਾਨੂੰ ਤਾਂ ਲੱਭਣੇ ਨਹੀਂ ਅਸੀਂ ਉਹਨਾਂ ਨੂੰ ਕਿਵੇਂ ਸਪੋਰਟ ਕਰ ਸਕਦੇ ਹਾਂ ਐਂਡ ਜੱਜ ਨੇ ਐਕਚੁਅਲੀ ਇਹਦੇ ਖਿਲਾਫ ਇੱਕ ਇੰਜੰਕਸ਼ਨ ਦਿੱਤਾ ਵੀ ਸਸਪੈਂਡ ਕਰਨਾ ਚਾਹੀਦਾ ਇਹ ਲਾਅ ਨੂੰ 3 ਮਹੀਨਿਆਂ ਲਈ ਕਿਉਂਕਿ ਜੱਜ ਨੇ ਰਿਸਰਚ ਸਾਰਾ ਸਾਈਟ ਕਰਕੇ ਕਿਹਾ ਵੀ ਜੇ ਲੋਕਾਂ ਨੂੰ ਐਲੀਜ਼ ਵਿੱਚ ਨੂੰ ਲੁਕੋ ਕੇ ਪੁਸ਼ ਕਰੋ ਉਹਨਾਂ ਦੇ ਖਿਲਾਫ like they're not going to ਉਹਨਾਂ ਦੇ ਖਿਲਾਫ ਵਾਇਲੈਂਸ ਵੱਧ ਸਕਦਾ ਉਹਨਾਂ ਦੇ ਓਵਰਡੋਸ ਵੀ ਜ਼ਿਆਦਾ ਹੋਣਗੇ ਤੇ ਕੋਈ ਬਚਾ ਨਹੀਂ ਸਕਦਾ ਸੋ ਮੌਤ ਜ਼ਿਆਦਾ ਵਧੂਗੀ ਤੇ like $2,000 ਦਾ ਫਾਈਨ ਜੇ ਕੋਈ ਬਿਲਡਿੰਗ ਦੇ ਜਿਵੇਂ ਕਵਰ ਥੱਲੇ ਬੈਠ ਰਿਹਾ ਮੀਂਹ ਤੋਂ ਰੋਕਣ ਲਈ ਤੇ ਕਿਉਂਕਿ ਉਹਦੇ ਕੋਲ ਹੋਰ ਕਿਤੇ ਜਾਣ ਨੂੰ ਨਹੀਂ ਹੈਗਾ ਉਹਨੂੰ $2,000 ਦਾ ਫਾਈਨ ਦੇਣਾ ਇਹ ਕੋਈ this makes no sense ਇਹ ਕੋਈ logical solution ਨਹੀਂ ਹੈਗਾ ਇਹ ਡਰ ਦੇ ਵਿੱਚੋਂ ਆ ਵੀ ਲੋਕ ਕਹਿੰਦੇ ਨੇ ਵੀ ਤੇ ਲੋਕ ਗਲਤ ਨਹੀਂ ਹੈਗੇ ਜੇ ਲੋਕਾਂ ਨੂੰ ਲੱਗਦਾ ਵੀ ਬਾਹਰ ਜ਼ਿਆਦਾ ਹੋਮਲੈਸ ਲੋਕ ਦਿਸਦੇ ਨੇ it's true 65% Surrey ਦੇ ਵਿੱਚ homelessness ਵਧੀ ਹੈ but not because of drug use because of the housing crisis ਜੀ ਥੈਂਕ ਯੂ ਵੈਰੀ ਮਚ ਅਨਮੋਲ ਬਹੁਤ ਸ਼ੁਕਰੀਆ ਤੁਹਾਡਾ thank you so much ਦੋਸਤੋ ਮਸਲਾ ਬਹੁਤ ਵੱਡਾ ਹੈ ਡਰੱਗ ਯੂਜ਼ ਦਾ BC ਦੇ ਵਿੱਚ 7 ਲੋਕ ਰੋਜ਼ ਮਰ ਰਹੇ ਆ ਇਹਦੇ ਨਾਲ ਡਰੱਗ ਨੂੰ ਯੂਜ਼ ਕਰਨ ਦੇ ਨਾਲ ਇਸ ਥਾਂ ਦੇ ਉੱਤੇ ਜਿੱਥੇ ਅਸੀਂ ਖੜੇ ਹਾਂ ਜਿਹੜੀ ਸਰੀ ਯੂਨੀਅਨ ਆਫ ਡਰੱਗ ਯੂਜ਼ਰ ਆ ਜਾਣੀ ਕਿ ਡਰੱਗ ਯੂਜ਼ ਕਰਨ ਵਾਲਿਆਂ ਦੀ ਯੂਨੀਅਨ ਜਿਹੜੀ ਇਹ ਮੰਗ ਕਰਦੀ ਆ ਜਾਂ ਮੰਗ ਨਹੀਂ ਕਰਦੀ ਅਸਲ ਦੇ ਵਿੱਚ ਉਹ ਇਸ ਗੱਲ ਦੀ ਹਮਾਇਤ ਕਰਦੇ ਆ ਵੀ ਜਿੱਦਾਂ ਕੋਈ ਸ਼ਰਾਬ ਪੀਂਦਾ ਜਿੱਦਾਂ ਕੋਈ ਸਿਗਰਟ ਪੀਂਦਾ ਉਸੇ ਤਰੀਕੇ ਨਾਲ ਸਾਨੂੰ ਵੀ ਜਿਹੜੀ ਰੈਗੂਲੇਟਡ ਸਪਲਾਈ ਡਰੱਗ ਦੀ ਹੋਣੀ ਚਾਹੀਦੀ ਜਿਹੜੀ ਟੈਸਟ ਕੀਤੀ ਹੋਵੇ ਜਿਹਦੇ 'ਚ ਜ਼ਹਿਰ ਨਾ ਹੋਵੇ ਕਰਨੀ ਤੇ ਉਹਨਾਂ ਨੇ ਹੈਗੀ ਆ ਜਿਹੜਾ ਕੋਈ ਕਰਨਾ ਚਾਹੁੰਦਾ ਉਹ ਕਰ ਲੇ ਪਰ ਉਹ ਟੈਸਟ ਕੀਤੀ ਹੋਵੇ ਤੇ ਉਹਦੇ ਨਾਲ ਮੌਤਾਂ ਰੁਕੀਆਂ ਜਾ ਸਕਦੀਆਂ ਅਨਮੋਲ ਇਹਨਾਂ ਦੇ ਨਾਲ ਕੰਮ ਕਰਦੀ ਹੈ ਜਾਂ ਇਹਨਾਂ ਨੂੰ ਇੱਦਾਂ ਦੇ ਹੋਰ ਬਹੁਤ ਸਾਰੀਆਂ ਸਾਡੀਆਂ ਕੁੜੀਆਂ ਜਿਹੜੀਆਂ ਜਾਂ ਨੌਜਵਾਨ ਨੇ ਉਹ ਇਹਨਾਂ ਦੀ ਗੱਲ ਸੁਣਦੇ ਆ ਵੀ ਜਿਹੜਾ ਬੰਦਾ ਸੰਕਟ ਦੇ ਵਿੱਚ ਫਸ ਚੁੱਕਾ ਹੁਣ ਡਰੱਗ ਯੂਜ਼ ਕਰ ਰਿਹਾ ਆ ਉਹਦੀ ਕੋਈ ਗੱਲ ਸੁਣੇ ਉਹਨਾਂ ਦੀਆਂ ਵੀ ਕੁਝ ਮੰਗਾਂ ਨੇ ਉਹਨਾਂ ਦੇ ਵੀ ਕੁਝ ਰਾਈਟਸ ਨੇ ਉਹਨਾਂ ਦੀ ਗੱਲਬਾਤ ਨੂੰ ਇਹ ਕਰ ਰਹੇ ਆ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਇਹਦਾ ਕੀ ਹੱਲ ਕਰਦੀ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।